ਹੈਲੋ ਗੁੱਡ ਮਾਰਨਿੰਗ ਮਾਈ ਨੇਮ ਇਜ਼ ਮਨਜੋਸ਼ ਮੈਂ ਇੱਥੇ ਖਾਰਕਿਵ ਯੂਕਰੇਨ ਦੇ ਵਿੱਚ ਸਟੂਡੈਂਟ ਹਾਂ ਮੈਡੀਸਿਨ ਦੀ ਅਤੇ ਔਨ ਥਰਸਡੇ ਦਾ ਵਾਰ ਸਟਾਰਟਡ ਹੇਅਰ ਐਂਡ ਬਿਫੋਰ ਦੈਟ ਸਾਨੂੰ ਕੋਈ ਹੈਡਸ ਅਪ ਨਹੀਂ ਮਿਲਿਆ ਐਮਬੈਸੀ ਤੋਂ ਕਿ ਇੱਥੇ ਜੰਗ ਲੱਗਣ ਵਾਲੀ ਹੈ ਕੁਛ ਵੀ ਵਰ ਗਿਵਨ ਵੈਰੀ ਲਾਈਟ ਵਾਰਨਿੰਗਸ ਕਿ ਇੱਥੇ ਅਗਰ ਤੁਹਾਡਾ ਕੋਈ ਕੰਮ ਹੈ ਤਾਂ ਰੁਕੋ ਨਹੀਂ ਹੈਗਾ ਤੁਸੀਂ ਜਾ ਸਕਦੇ ਹੋ ਵਿਚ ਇਜ਼ ਨਾਟ ਇਨਫ ਟੂ ਪ੍ਰੀਪੇਅਰ ਫॉर ਵਟ ਇਜ਼ ਹੈਪਨਿੰਗ ਰਾਈਟ ਨਾਓ ਸਾਨੂੰ ਕਹਿ ਰਿਹਾ ਇਹ ਕਿ ਵੀ ਆਰ ਹੈਲਪਿੰਗ ਯੂ ਦ ਆਫੀਸ਼ੀਅਲਸ ਆਰ ਵੇਟਿੰਗ ਔਨ ਦ ਬਾਰਡਰਸ ਦਿਸ ਦੈਟ ਦੇਰ ਇਜ਼ no one waiting on the borders. We are listening to our friends who are trying to cross. We are watching their videos and how they are being harassed. ਉੱਥੇ ਬੱਚੇ 20 ਘੰਟੇ ਤੋਂ ਭੁੱਖੇ ਤੇ ਆਏ ਬੈਠੇ ਆ ਉੱਥੇ ਕੋਈ ਆਫੀਸ਼ੀਅਲਸ ਨਹੀਂ ਵੇਟ ਕਰ ਰਹੇ ਉੱਥੇ ਪੋਲੈਂਡ ਪਹੁੰਚ ਕੇ ਉਹਨਾਂ ਨੂੰ ਹੈਰਾਸ ਕੀਤਾ ਜਾ ਰਿਹਾ ਬੁਰੀ ਤਰ੍ਹਾਂ ਨਾਲ ਉਹਨਾਂ ਨੂੰ ਤੁਰ ਕੇ 50 ਕਿਲੋਮੀਟਰ ਖੁਦ ਜਾਣਾ ਪੈ ਰਿਹਾ ਉੱਥੇ ਕੋਈ ਖਾਣਾ ਪਾਣੀ ਕੁਛ ਨਹੀਂ ਇਨਫੈਕਟ ਜਿਹੜੇ ਬੱਚੇ ਇੱਥੇ ਬੰਕਰਸ ਦੇ ਵਿੱਚ ਬੈਠੇ ਉਹਨਾਂ ਕੋਲ ਕੁਛ ਨਹੀਂ ਹੈਗਾ ਵੀ ਆਰ ਐਡਵਾਈਜ਼ ਨਾਟ ਟੂ ਗੋ ਆਊਟ ਬਿਕਾਜ਼ ਦ ਸਿਟੀ ਆਈ ਐਮ ਇਨ ਰਾਈਟ ਨਾਓ ਇਟਸ ਬੀਂਗ ਬੰਬਾਰਡਡ ਲੈਫਟ ਰਾਈਟ ਐਂਡ ਸੈਂਟਰ ਬੁਰੀ ਤਰ੍ਹਾਂ ਨਾਲ ਅਸੀਂ ਬੰਕਰਸ ਦੇ ਵਿੱਚ ਲੁੱਕ ਕੇ ਬੈਠੇ ਹੋਏ ਹਾਂ ਦ ਰਿਸੋਰਸਿਸ ਆਰ ਗੋਇੰਗ ਆਊਟ ਅਸੀਂ ਇੰਡੀਅਨ ਐਮਬੈਸੀ ਦੀ ਹੈਲਪਲਾਈਨ ਨੰਬਰਸ 'ਤੇ ਫੋਨ ਕਰ ਰਹੇ ਹਾਂ ਸਾਡਾ ਕੋਈ ਜਵਾਬ ਨਹੀਂ ਮਿਲ ਰਿਹਾ ਵੀ ਆਰ ਜਸਟ ਆਸਕ ਟੂ ਜਸਟ ਵੇਟ ਐਂਡ ਵੀ ਡੋਂਟ ਨੋ ਹਾਊ ਲੌਂਗ ਵੀ ਸ਼ੁੱਡ ਵੇਟ ਬਿਕਾਜ਼ ਜਿਸ ਤਰ੍ਹਾਂ ਨਾ ਇੱਥੇ ਅੱਜ ਲੜਾਈ ਹੋ ਰਹੀ ਹੈ ਜਿਸ ਤਰ੍ਹਾਂ ਨਾ ਬੰਬ ਮਿਸਾਈਲਾਂ ਸਭ ਡਿੱਗ ਰਿਹਾ ਆਈ ਡੋਂਟ ਨੋ ਇਫ ਇਟਸ ਮਾਈ ਲਾਸਟ ਡੇ ਔਰ ਐਨੀ ਵਨਜ਼ ਲਾਸਟ ਡੇ ਹੇਅਰ ਇੱਥੇ ਬਹੁਤ ਹਾਲਾਤ ਖਰਾਬ ਨੇ ਸੋ ਪਲੀਜ਼ ਵੀ ਹੋਪ ਦੈਟ ਦ ਗਵਰਨਮੈਂਟ ਸਟਿਲ ਰਿਮੈਂਬਰਸ ਅਸ and still they will try to take us out. Also there is a joke going on in the Indian media that they are sending buses, they are doing this, they are that ਅਸੀਂ ਆਪਣੇ expenses ਤੇ ਬੱਚਿਆਂ ਨੂੰ ਲਿਆ ਰਹੇ ਹਾਂ it's not happening ਜਿਹੜੀਆਂ ਇੱਥੋਂ 2 ਬੱਸਾਂ ਨਿਕਲੀਆਂ ਉਹ ਖੁਦ ਕਰਵਾ ਕੇ ਗਏ ਆ ਇੱਥੋਂ ਗਵਰਨਮੈਂਟ ਦਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਗਾ ਪਲੱਸ ਜਿਹੜੇ ਉੱਥੇ ਬੱਚੇ ਬਾਰਡਰਸ ਤੇ ਪਹੁੰਚ ਰਹੇ ਆ ਉੱਥੇ ਵੀ ਉਹਨਾਂ ਦੇ ਖੁਦ ਪੈਸੇ ਲੱਗ ਰਹੇ ਆ the government is not helping us any single way ਇੱਥੋਂ ਤੱਕ ਕਿ ਕਮ ਸੇ ਕਮ ਉਹ ਸਾਨੂੰ ਬਾਰਡਰਸ ਤੋਂ ਕਿਸੇ ਤਰ੍ਹਾਂ ਨਾਲ ਕੁਛ ਰਿਸੋਰਸਿਸ ਭੇਜ ਸਕਦੇ ਆ ਦੇ ਆਰ ਨਾਟ ਡੂਇੰਗ ਐਨੀਥਿੰਗ ਐਟ ਆਲ ਸੋ ਪਲੀਜ਼ ਆਈ ਹੋਪ ਵੀ ਆਰ ਆਲ ਟੇਕਨ ਸੇਫ back to our homes and please pray for Ukraine. Thank you so much. ਸਰ ਮੇਰੀ ਬੇਟੀ ਦਾ ਨਾਮ ਮਨਜੋਸ਼ ਕੌਰ ਹੈ ਪਿਛਲੇ ਮੈਂ ਉਦੋਂ 6 ਸਾਲ ਤੋਂ ਉੱਥੇ ਹੈ ਇਸ ਟਾਈਮ ਉਹਦਾ ਫਾਈਨਲ ਈਅਰ ਹੈ ਮਈ 'ਚ ਉਹਦੇ ਪੇਪਰ ਹੈ ਵਾਪਸ ਅਸੀਂ ਤਾਂ ਨਹੀਂ ਬੁਲਾ ਸਕਦੇ ਜੇ ਵਾਪਸ ਬੁਲਾਵਾਂਗੇ ਬਾਅਦ 'ਚ ਫਲਾਈਟ ਹੋਵੇ ਨਾ ਹੋਵੇ ਸਾਡੀ ਕੰਡੀਸ਼ਨ ਰਿਵਰਸ ਕੰਡੀਸ਼ਨ ਹੈ ਬਾਕੀ ਮੈਂ ਨਹੀਂ ਬਾਕੀ ਜਿੰਨੇ ਵੀ ਫਾਈਨਲ ਦੇ ਸਟੂਡੈਂਟ ਆ ਕੋਈ ਬੱਚਾ ਵਾਪਸ ਨਹੀਂ ਆਉਣਾ ਚਾਹੁੰਦਾ ਬਾਕੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਸਰਕਾਰ ਨੂੰ ਪਤਾ ਸੀਗਾ ਵੀ ਲੜਾਈ ਲੱਗਣੀ ਹੈ ਕਿਉਂਕਿ ਸਰਕਾਰ ਦੂਜੀ ਦੀ ਵੋਟਾਂ 'ਚ ਸਰਕਾਰ ਨੇ ਪਹਿਲਾਂ ਜਹਾਜ਼ ਨਹੀਂ ਜੇ ਜਹਾਜ਼ ਭੇਜਿਆ ਵੀ ਇੱਕ ਜਹਾਜ਼ ਭੇਜਿਆ 18,000 ਬੱਚਾ ਆ ਇੱਕ ਜਹਾਜ਼ ਨਾਲ ਕਿੰਨੇ ਕੁ ਵਾਪਸ ਆਉਣਗੇ ਬਾਕੀ ਰਹਿ ਗਈ ਸਪੋਰਟ ਦੀ ਗੱਲ ਅੰਬੈਸੀ ਕੋਈ ਸਪੋਰਟ ਨਹੀਂ ਕਰ ਰਹੀ ਇਸ ਤੋਂ ਅਸੀਂ 4 ਸਾਲ ਪਹਿਲਾਂ ਵੀ ਅਸੀਂ ਇਹ ਕਰਕੇ ਵੇਖਿਆ ਜਦੋਂ ਕੀਵ 'ਤੇ ਅਟੈਕ ਹੋਇਆ ਸੀਗਾ ਅੱਜ ਤੋਂ ਕ੍ਰੀਮੀਆ 'ਤੇ ਅਟੈਕ ਹੋਇਆ ਸੀਗਾ ਅਸੀਂ ਉਦੋਂ ਵੀ ਕਰਕੇ ਵੇਖਿਆ ਉਦੋਂ ਵੀ ਸਾਡੀ ਅੰਬੈਸੀ ਨੇ ਕੋਈ ਮਦਦ ਨਹੀਂ ਕੀਤੀ ਸੀਗੀ ਅਤੇ ਸਾਡੇ ਬੱਚਿਆਂ ਦਾ ਇੱਕ ਸਾਲ ਉਦੋਂ ਉਸ ਟਾਈਮ ਖਰਾਬ ਹੋਇਆ ਸੀਗਾ ਹੁਣ ਇਸ ਤੋਂ ਜਿਹੜੇ ਬੱਚੇ ਦੱਸ ਰਹੇ ਆ ਵੀ ਉੱਥੇ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਗਾ ਕਿਹੜੀ ਕੰਟਰੀ 'ਚ ਜਿਹੜੇ ਰੋਮਾਨੀਆ ਪੋਲੈਂਡ ਸਰਕਾਰ ਕਹਿ ਰਹੀ ਪਹੁੰਚੋ ਉੱਥੋਂ 1500 ਕਿਲੋਮੀਟਰ ਦੂਰ ਆ -4 ਡਿਗਰੀ ਠੰਡ ਆ ਬੱਚੇ ਕੋਲ ਪੈਸਾ ਨਹੀਂ ਗਾ ਕੁਛ ਨਹੀਂ ਗਾ ਲੁੱਟ ਖੋਹ ਸ਼ੁਰੂ ਹੋ ਚੁੱਕੀ ਆ ਸਰਕਾਰ ਵੱਲੋਂ ਕੁਛ ਨਹੀਂ ਗਾ ਕੱਲ੍ਹ ਇੱਕ ਬੱਸ ਗਈ ਆ 12 ਘੰਟੇ 40 ਕਿਲੋਮੀਟਰ ਗਈ ਉਹ ਜੀ ਠੀਕ ਨਹੀਂ ਅਤੇ ਹੁਣ ਮੰਨ ਲਓ ਬੱਚੇ 1000 ਕਿਲੋਮੀਟਰ ਜਾਂਦੇ ਆ ਠੰਡ -5 ਡਿਗਰੀ ਬੱਚਿਆਂ ਨੂੰ ਹੋਮਿਓਥੈਰੇਪੀ ਹੋ ਰਿਹਾ ਬੱਚੇ ਠੰਡ ਨਾਲ ਮਰ ਰਹੇ ਉੱਥੇ ਬੇਟੀ ਕਹਿੰਦੀ ਵੀ ਜਿੱਥੇ ਉਹ ਰਹਿ ਰਹੇ ਆ ਫਲੈਟ ਦੇ ਥੱਲੇ ਉਹਨੇ ਬੇਸਮੈਂਟ ਦੇ ਵਿੱਚ ਬੰਕਰ ਬਣੇ ਆ ਉਹਨਾਂ ਰਾਸ਼ਨ ਨਾਲ ਤਾਂ ਲੈ ਕੇ 10 15 20 ਬੱਚੇ ਇਕੱਠੇ ਆ ਬਾਕੀ ਜਿਹੜੇ ਦੂਜੇ ਗਰੁੱਪ ਬੈਠੇ ਉਹਨਾਂ ਦੇ ਬੱਚੇ 400 500 ਬੈਠੇ ਆ ਮੈਟਰੋ ਦੇ ਵਿੱਚ ਥੱਲੇ ਮੈਟਰੋ ਬੇਸਮੈਂਟ 'ਚ ਬੈਠੇ ਆ ਉੱਥੇ ਠੰਡ ਬਹੁਤ ਜ਼ਿਆਦਾ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਗਾ ਜੇ ਅੰਬੈਸੀ ਫੋਨ ਕਰਦੇ ਆ ਅੰਬੈਸੀ ਕਹਿੰਦੀ ਆ ਤੁਸੀਂ ਇੱਥੇ ਸਟਿਲ ਬੈਠੋ ਆਪਦੇ ਪਾਸਪੋਰਟ ਰੱਖੋ ਜੋ ਵੀ ਜਦੋਂ ਐਡਵਾਈਜ਼ਰੀ ਜਾਰੀ ਕਰਦੀ ਆ ਉਹੀ ਆ ਫੋਕੀਆਂ ਗੱਲਾਂ ਉਹਨਾਂ 'ਚ ਕੋਈ ਦਮ ਨਹੀਂ ਗੱਲਾਂ 'ਚ ਕੋਈ ਜਹਾਜ਼ ਭੇਜਦੇ 2 ਜਹਾਜ਼ ਭੇਜਦੇ 4 ਜਹਾਜ਼ ਭੇਜਦੇ 2-4 ਜਹਾਜ਼ ਨਾਲ ਕਿੰਨੇ ਕੁ ਬੱਚੇ ਹੋਣਗੇ ਇਹ ਸਾਡਾ 18-20,000 ਬੱਚਾ ਉੱਥੇ ਇੰਡੀਆ ਦਾ ਹਾਂ ਸਾਨੂੰ ਕਲੀਅਰ ਪਿਕਚਰ ਪਤਾ ਲੱਗੇ ਸਰਕਾਰ ਕੀ ਕਰ ਰਹੀ ਹੈ ਕੀ ਨਹੀਂ ਕਰ ਰਹੀ